ਜਲਾਲਾਬਾਦ ਵਿੱਚ ਚੋਣਾਂ ਦੀ ਗਿਣਤੀ ਲਗਾਤਾਰ ਜਾਰੀ ਹੈ। ਅੱਜ ਜੋ ਹੈ 7 ਉਮੀਦਵਾਰਾਂ ਦੀ ਜੋ ਕਿਸਮਤ ਹੈ ਉਸਦਾ ਫੈਸਲਾ ਹੋਣਾ ਹੈ। ਕਾਊਂਟਿੰਗ ਸੈਂਟਰ ਅਸੀਂ ਬਾਹਰ ਖੜੇ ਹਾਂ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਅਤੇ ਇਸ ਵਕਤ ਦੀ ਗੱਲ ਕਰੀਏ ਤਾਂ ਆਪਾਂ ਤੀਜਾ ਰਾਊਂਡ ਜੋ ਹੈ ਇਸ ਵਕਤ ਉਸਦੇ ਨਤੀਜੇ ਜੋ ਆ ਚੁੱਕੇ ਨੇ। ਜਲਾਲਾਬਾਦ ਉਪਚੋਣ ਦਾ ਜੋ ਨਤੀਜਾ ਹੈ, ਕਾਂਗਰਸ ਦੀ ਗੱਲ ਕਰੀਏ ਤਾਂ 15,108 ਕੁੱਲ ਵੋਟਾਂ ਹੋਏ ਜੋ ਨੇ ਉਹਨਾਂ ਦੀ ਗਿਣਤੀ ਹੋਈ। ਅਤੇ ਅਕਾਲੀ ਦਲ ਦੀ ਗੱਲ ਕਰੀਏ ਤਾਂ 8,031 ਅਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ 908 ਵੋਟਾਂ ਨਾਲ ਇਹ ਜੋ ਗਿਣਤੀ ਹੈ ਇਹਨਾਂ ਦੀ ਲਗਾਤਾਰ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਕਰੀਬ 8,000 ਵੋਟਾਂ ਨਾਲ ਕਾਂਗਰਸ ਪਾਰਟੀ ਜੋ ਹੈ ਲਗਾਤਾਰ ਇੱਥੋਂ ਲੀਡ ਬਣਾਏ ਹੋਏ ਹੈ। ਰਵਿੰਦਰ ਸਿੰਘ ਆਂਵਲਾ ਕੈਂਡੀਡੇਟ ਨੇ, ਅੰਦਰ ਦੀ ਗੱਲ ਕਰੀਏ ਕਾਊਂਟਿੰਗ ਸੈਂਟਰ ਦੀ ਤਾਂ ਅੰਦਰ ਦੇ ਜੋ ਹੈ ਸਾਰੇ ਕੈਂਡੀਡੇਟ ਅੰਦਰ ਮੌਜੂਦ ਨੇ। ਅਤੇ ਇੱਕ ਬੇਸ਼ੱਕ ਲੀਡ ਕਾਂਗਰਸ ਬਣਾ ਰਹੀ ਹੈ ਕਿ ਬੜਾ ਹੀ ਅੰਦਰ ਭਾਈਚਾਰੇ ਵਾਲਾ ਜੋ ਸਬੂਤ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਬੜੇ ਹੀ ਸਦਭਾਵਨਾ ਨਾਲ ਸਭੀ ਸਾਰੇ ਲੋਕ ਜੋ ਨੇ ਨਤੀਜਿਆਂ ਨੂੰ ਵੇਖ ਰਹੇ ਨੇ। ਫਿਲਹਾਲ ਜੋ ਹੈ ਹਜੇ ਬੋਰਡਰ ਦਾ ਇਲਾਕਾ ਹੈ, ਉਸਦੀ ਹਜੇ ਗਿਣਤੀ ਹੋਣੀ ਬਾਕੀ ਹੈ, ਪੈਂਡਿੰਗ ਹੈ। ਕੁੱਲ ਰਾਊਂਡਾਂ ਦੀ ਗੱਲ ਕਰੀਏ ਤਾਂ ਕਾਫੀ ਰਾਊਂਡ ਇਸ ਵਿੱਚ ਹੋਣੇ ਨੇ, ਕਰੀਬ 19 ਦੇ ਕਰੀਬ ਰਾਊਂਡ ਨੇ ਜਿਨ੍ਹਾਂ ਵਿੱਚ ਕੀ ਤੈਅ ਹੋਊਗਾ ਜੋ ਨਤੀਜਾ ਹੈ। 19 ਰਾਊਂਡ ਹੋਣਗੇ ਵੋਟਿੰਗ ਦੇ, ਉਸ ਤੋਂ ਬਾਅਦ ਨਤੀਜਾ ਤੈਅ ਹੋਊਗਾ। ਅਤੇ 7 ਉਮੀਦਵਾਰ ਜੋ ਨੇ ਇਸ ਵਕਤ ਇੱਥੇ ਮੈਦਾਨ ਵਿੱਚ ਨੇ, ਜਿਨ੍ਹਾਂ ਦੀ ਕਿਸਮਤ ਦਾ ਫੈਸਲਾ ਅੱਜ ਹੋਣਾ ਹੈ। ਨੋਟਾਂ ਦੀ ਗੱਲ ਕਰੀਏ ਤਾਂ 50 ਤੋਂ ਵੱਧ ਹੁਣ ਤੱਕ ਗਿਣਤੀ ਜੋ ਹੈ ਨੋਟਾਂ ਨੂੰ ਵੀ ਵੋਟ ਜੋ ਹੈ ਪੈ ਚੁੱਕੇ। ਫਿਲਹਾਲ ਵੇਖਦੇ ਹਾਂ ਨਤੀਜੇ ਜੋ ਨੇ ਇਸ ਵਾਰ ਕੀ ਆਉਣਗੇ। ਮੁਹਾਲ ਦੇ ਲਈ ਅਪਡੇਟ ਇਹੀ ਹੈ ਕਿ ਰਵਿੰਦਰ ਸਿੰਘ ਆਂਵਲਾ ਕਰੀਬ 8,000 ਵੋਟਾਂ ਨਾਲ ਤੀਜੇ ਰਾਊਂਡ ਤੋਂ ਬਾਅਦ ਤੱਕ ਵੀ ਬੜਤ ਬਣਾਏ ਹੋਏ ਨੇ। ਜਲਾਲਾਬਾਦ ਤੋਂ ਕੈਮਰਾ ਪਰਸਨ ਰਾਜੇਸ਼ ਬਾਗੜੀ ਦੇ ਨਾਲ ਸੂਰਜ ਪ੍ਰਕਾਸ਼, ਦੈਨਿਕ ਸਵੇਰਾ ਟੀਵੀ।